ਵਾਲੇਕੁਮ ਮੇਰੇ ਭੈਣ ਦੇ ਭਰਾਓ, ਕੀ ਹਾਲ ਚਾਲ? ਅਮੀਰ ਕਦਾਂ ਠੀਕ ਹੋ ਗਏ? ਮਜ਼ੇ ਕਰ ਰਹੇ ਹੋਗੇ? ਮਜ਼ੇ ਵੀ ਤਾਂ ਤੁਸੀਂ ਲਾਜ਼ਮੀ ਕਰਦੇ ਕਿਉਂਕਿ ਸਾਡੀ ਵੀਡੀਓ ਵੇਖ ਲੈਂਦੇ ਆ। ਅਤੇ ਅੱਜ ਮੌਸਮ ਹੀ ਇੰਝ ਦਾ ਹੈ ਜਿਹਨੂੰ ਕਹਿੰਦੇ ਫੁੱਲ ਹੀ ਮਜ਼ਾ। ਹੁਣ ਜਿੱਦਾਂ ਮੌਸਮ ਹੈ, ਬਾਰਿਸ਼ ਹੋ ਵੀ ਸਕਦੀ, ਨਹੀਂ ਹੋ ਸਕਦੀ। ਅਤੇ ਅੱਜ ਅਸੀਂ ਸੋਚਿਆ ਕੋਈ ਗਰਮ ਚੀਜ਼ ਪੀਏ, ਅਤੇ ਅੱਜ ਕਾਫੀ ਵੀ ਪੀ ਸਕਦੇ ਸੀ। ਮੈਂ ਕਿਹਾ ਨਹੀਂ, ਅੱਜ ਅਸੀਂ ਚਾਹ ਵੀ ਬਣਾ ਕੇ ਪੀਂਦੇ ਹਾਂ। ਅਤੇ ਚਲੋ, ਜਿੱਦਾਂ ਕਿ ਤੁਸੀਂ ਵੇਖਿਆ ਬਾਰਿਸ਼ ਦੇ ਮੌਸਮ ਹੋ ਰਹੇ, ਬਾਰਿਸ਼ ਦਾ ਮੌਸਮ ਆ। ਅਤੇ ਪਹਿਲੇ ਅਸੀਂ ਪਰਾਠਾ ਇੰਜੋਏ ਕੀਤਾ, ਠੀਕ ਬਣਾਵਾਂਗੇ ਖਾਧਾ, ਉਸ ਬਾਅਦ ਪਕੌੜੇ ਖਾਧੇ, ਅੱਜ ਅਸੀਂ ਚਾਹ ਬਣਾਵਾਂਗੇ, ਉਹ ਵੀ ਆਪਣੇ ਹੱਥੀ। ਮੇਰੀ ਖੁਆਇਸ਼ ਸੀ ਕਿ ਮੈਂ ਆਪਣੇ ਹੱਥਾਂ ਨਾਲ ਚਾਹ ਬਣਾਵਾਂ, ਠੀਕ ਆ। ਚਲੋ ਅੱਜ ਅਸੀਂ ਚਾਹ ਬਣਾਵਾਂਗੇ, ਮੈਨੂੰ ਥੋੜ੍ਹਾ ਬਹੁਤਾ ਤਜਰਬਾ ਹੋਰ ਹੋ ਜਾਏਗਾ। ਚਲੋ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੇਰੀਆਂ ਉਹੀ ਖੁਆਇਸ਼ਾਂ ਨੇ, ਨੰਨੀ ਮੁੰਨੀਆਂ ਖੁਆਇਸ਼ਾਂ ਨੇ, ਸੁਣ ਲਓ ਜਿਹੜੀ ਤੁਸੀਂ ਰੋਜ਼ ਸੁਣਦੇ ਹੋ, ਅਤੇ ਅੱਜ ਦੁਬਾਰਾ ਸੁਣ ਲਓ। ਉਹ ਐ ਨੇ ਜਿਨ੍ਹਾਂ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਨ, ਵੀਡੀਓ ਨੂੰ ਲਾਜ਼ਮੀ ਲਾਈਕ ਕਰਨਾ, ਅਤੇ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਅਤੇ ਵੀਡੀਓ ਬਾਰੇ ਜੋ ਵੀ ਗੱਲ ਹੋਵੇ ਕਮੈਂਟ 'ਤੇ ਲਿਖ ਕੇ ਭੇਜ ਦਿਓ। ਓਕੇ, ਚਾਹ ਬਣ ਗਈ ਆ, ਦੁੱਧ ਜ਼ਿਆਦਾ ਪੈ ਗਿਆ ਵਾ, ਅਤੇ 1 ਕੱਪ ਬਣਾਉਣੀ ਸੀ, ਹੁਣ 3 ਕੱਪ ਬਣ ਗਈ। ਚਲੋ ਹੁਣ ਬਣ ਗਈ ਆ, ਅਤੇ ਮੱਗੀਆਂ 'ਚ ਪਾ ਕੇ ਪੀ ਲੈਂਦੇ ਹਾਂ। ਅਸੀਂ ਪੂਰਾ ਨਹੀਂ ਭਰਨਾ ਮੱਗਾ, ਕਿ ਪਤਾ ਨਹੀਂ ਕਿੱਦਾਂ ਦੀ ਬਣੀ ਆ, ਅਤੇ ਫਿਰ ਰਜਾਇਆ ਹੀ ਹੋਣੀ ਆ। ਚਾਹ ਬਣ ਗਈ ਹੈ, ਠੀਕ ਆ, ਅਤੇ ਵੇਖਣ ਨੂੰ ਤਾਂ ਬੜੀ ਸੋਹਣੀ ਲੱਗਣ ਦੀ ਹੈ, ਪਰ ਵੇਖਦੇ ਹਾਂ ਹੁਣ ਜੈਕਾ ਕਿੱਦਾਂ ਦਾ। ਚਲੋ ਹੁਣ ਚੈੱਕ ਕਰਦੇ ਹਾਂ ਜੀ। ਬਹੁਤ ਅੱਛੀ ਬਣੀ ਹੈ ਜੀ, ਠੀਕ ਹੈ। ਅਤੇ ਤੁਸੀਂ ਵੀ ਵੇਖ ਕੇ ਸਿੱਖ ਸਕਦੇ ਹਾਂ ਕਿੱਦਾਂ ਚਾਹ ਬਣਾਈ ਦੀ, ਠੀਕ ਹੈ। ਅਤੇ ਅਰਿਆਨ ਵਲੌਗਸ ਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੇ ਵਲੌਗਸ, ਉਦੋਂ ਤੱਕ ਅੱਲਾ ਹਾਫਿਜ਼।